हेलो एवरीवन, सत श्री अकाल, नमस्ते आदाब। मैं हां मनदीप लेके हाजिर हाँ एंटरटेनमेंट का सैगमेंट यानी कि स्पाइसी रील्स, जिस बॉलीवुड पॉलीवुड दी कुछ खास खबरों से असं नजर पाने, यानी कि कौन कितने स्पॉट होया, कौन कि फिल्म को कर रहा प्रमोट और कौन कि कॉन्ट्रोवर्सी के फसदा आ रहा और किसका है जन्मदिन, आओ पाने नजर। बी टाउन इंडस्ट्री के हर त्यौहार की धूम देखने मिलती है। अज इंडिपेंडेंस डे मौके पर पूरा बॉलीवुड आज़ादी के जश्न डुबिया हुआ है। बॉलीवुड स्टार्स ने हर एक देशवासी को आज़ादी के इस त्यौहार से शुभकामनाएं दीं। इन्ना ही नहीं, स्टार्स ने हर घर तिरंगा कैंपेन के भी हिस्सा लिया। दिग्गज एक्टर साउथ के तलाइवा रजनीकांत ने भी पूरे देशवासियों को इंडिपेंडेंस डे की बधाई दी। उन्होंने ट्वीट कर लिखा, सारे स्वतंत्र दिवस ढेर सारिया मुबारकबाद। आजादी के इस खास मौके से उर्वशी रोटेला पूरे देश को सल्यूट करती नजर आई। एक्ट्रेस ने अपने हाथ के झंडा लैके तिरंगे के डुबी हुई दिखाई दी। उन्होंने लिखा, आओ उन्होंने सारे लोगों यादों के ज्योदे रखिए जिन्होंने साडे देश के लिए अपनी जान मार दी। इस तों इलावा गल कर लिए नेहा कक्कड़ की, तो नेहा कक्कड़ ने भी इंडिपेंडेंस डे के मौके पर झंडे के नाल तस्वीर साझी की। उधर ही होरां दी गल करिए तां अजय देवगन, अनिल कपूर अते होर भी बहुत सारे कलाकार सामने आए जिन्हां ने तिरंगे नाल तस्वीरां क्लिक कीतियां। आमिर खान ने भी अपनी घर की बैलकनी दे विच तिरंगा फहराया। आओ पौने आ नज़र। इस तों इलावा कार्तिक आर्यन ने भी अपने घर दे विच तिरंगा फहराया। सलमान खान तो लैके कार्तिक आर्यन समेत कई स्टार्स ने अपने घर के तिरंगा फहराया। बॉलीवुड के किंग शाहरुख खान भी सरकार के हर घर तिरंगा अभियान के लिए हजारा भारतीय नागरिकों के शामिल हो गए। एक्टर ने मुंबई के अपने घर के मन्नत के झंडा फहराया। उन्होंने पत्नी गौरी खान झंडे के नाल परिवार के नाल उन्होंने एक तस्वीर साझी की। तस्वीर के पूरा परिवार वाइट शर्ट और ब्लू पैंट के नजर आया। उन्होंने इसका वीडियो भी पोस्ट किया। शाहरुख ने वीडियो पोस्ट कर कैप्शन लिखा, अपने छोटियां अते आने वाली पीढ़ी नूं इह सिखाउण दे लई हजे होर समय लगेगा कि साडे क्रांतिकारियों ने इस आजादी नूं पाउण दे लई किन्ने बलिदान दित्ते ने, लेकिन उन्हां ही छोटियां दे झंडा फहराउण तों असीं ज़्यादा गर्व, प्यार अते खुशी महसूस कर पाए। बॉलीवुड डीवा करीना कपूर खान वीकेंड नूं बड़े ही शानदार तरीके दे नाल एंजॉय करती है। उन्होंने हर वीकेंड ते परिवार दे नाल क्वालिटी टाइम स्पेंड करते हुए देखा जाता है। इस बार भी कुछ अजिहा ही देखने को मिला। जी हाँ, बीती शाम करीना पति सैफ अली खान बड़े बेटे तैमूर अली खान दे नाल शहर दे विच फैम जैम दे नाल कुछ क्वालिटी टाइम बिताती हुई नजर आई। जी हाँ, इस दौरान पेपराजी ने उन्होंने अपने कैमरे दे विच कैद कर लिया। आओ उन्हां दी स्पॉटेड वीडियो ते पाउने आ नजर। इस दौरान दी तस्वीरां सोशल मीडिया ते भी काफ़ी वायरल हो रही ने। इस दौरान आउटिंग दे लई करीना कपूर खान डेनिम लुक कैरी करती हुई नजर आई। लाइट ब्लू कलर अते बैगी डेनिम शर्ट अते डार्क ब्लू कलर दी बैगी डेनिम जीन्स दे विच उस सुपर स्टाइलिश लग रही सी। एक्ट्रेस ने बालां नूं बन्निया होया सी, बेबो ने ब्लैक सनग्लासेस अते ब्लैक स्लिंग बैंक नाल लुक नूं कंप्लीट कीता होया सी। इस दौरान उन्होंने ब्लू फुटवेयर पेयर कीते सी। बेबो ने अपने बेटे तैमूर अली खान दा हाथ फड़े क्यूट एक्सप्रेशन दिते। तैमूर की गल करिए तो ग्रे टी शर्ट, ऑलिव ग्रीन पैंट, वाइट शूज पहने हमेशा तरह क्यूट लग रहे सी। गले दे विच हैडफोन पाए तैमूर का स्वैग देखते ही बन रहा सी। हालांकि पेपराजी नूं देखते हुए तैमूर अपने अटपटे अंदाज दे विच अलग अलग मूव बनाउण लग्या। आओ तैमूर की इस वीडियो ते भी पाउने आ नज़र।
ਉਧਰ ਹੀ ਸੈਫ ਅਲੀ ਖਾਨ ਬਲੂ ਸ਼ਰਟ ਵਾਈਟ ਸ਼ਾਰਟਸ ਦੇ ਵਿੱਚ ਬੇਹੱਦ ਕੂਲ ਲੱਗ ਰਹੇ ਸੀ। ਪਟੌ ਦੀ ਫੈਮਿਲੀ ਦੀਆਂ ਇਹਨਾਂ ਤਸਵੀਰਾਂ ਨੂੰ ਫੈਨਸ ਕਾਫੀ ਪਸੰਦ ਕਰ ਰਹੇ ਨੇ। ਕਰੀਨਾ ਕਪੂਰ ਖਾਨ ਇਨ੍ਹੀਂ ਦਿਨੀ ਆਪਣੀ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਫਿਲਮ ਲਾਲ ਸਿੰਘ ਚੱਡਾ ਦੀ ਸਫਲਤਾ ਦਾ ਲੁਤਫ ਉਠਾ ਰਹੀ ਹੈ। ਫਿਲਮ ਦੇ ਵਿੱਚ ਆਮਿਰ ਖਾਨ, ਮੋਨਾ ਸਿੰਘ, ਨਾਗਾ ਚੈਤਨਯ ਵੀ ਅਹਿਮ ਕਿਰਦਾਰ ਦੇ ਵਿੱਚ ਨੇ। ਇਸ ਫਿਲਮ ਦੇ ਜ਼ਰੀਏ ਨਾਗਾ ਚੈਤਨਯ ਨੇ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ। ਹਰ ਕੋਈ ਉਹਨਾਂ ਦੇ ਪ੍ਰਦਰਸ਼ਨ ਦੀ ਪ੍ਰਸ਼ੰਸਾ ਕਰ ਰਿਹਾ। ਸ਼ਾਹਰੁਖ ਖਾਨ ਵੀ ਫਿਲਮ ਦੇ ਕੈਮਿਓ ਰੋਲ ਦੇ ਵਿੱਚ ਨੇ। ਆਓ ਇੱਕ ਵਾਰ ਫਿਰ ਤੋਂ ਇਸ ਸਪੋਟਡ ਵੀਡੀਓ ਤੇ ਪਾ ਲੈਂਦੇ ਹਾਂ ਨਜ਼ਰ। ਪੰਜਾਬੀ ਮਰਹੂਮ ਗਾਇਕ ਅਤੇ ਅਦਾਕਾਰ ਸਿੱਧੂ ਮੂਸੇਵਾਲਾ। ਜੀ ਹਾਂ, ਸਿੱਧੂ ਮੂਸੇਵਾਲੇ ਦੇ ਕਤਲ ਦੇ 80 ਦਿਨਾਂ ਬਾਅਦ ਉਸਦੇ ਪਿਤਾ ਬਲਕੌਰ ਸਿੰਘ ਨੇ ਵੱਡਾ ਖੁਲਾਸਾ ਕੀਤਾ ਹੈ। ਹਾਲਾਂਕਿ ਉਹਨਾਂ ਦੇ ਪਿਤਾ ਸਮੇਂ-ਸਮੇਂ ਰਹਿੰਦੇ ਹੀ ਉਹਨਾਂ ਦੇ ਫੈਨਸ ਦੇ ਨਾਲ ਰੂਬਰੂ ਹੁੰਦੇ ਨੇ ਅਤੇ ਹਰ ਵਾਰ ਆਪਣੇ ਪੁੱਤ ਦੇ ਕਾਤਲਾਂ ਨੂੰ ਖੂਬ ਖਰੀਆਂ ਖੋਟੀਆਂ ਸੁਣਾਉਂਦੇ ਨੇ। ਉਹਨਾਂ ਨੇ ਹੁਣ ਸਿੱਧੂ ਦੇ ਕਤਲ ਪਿੱਛੇ ਕੁਝ ਗਾਇਕਾਂ ਤੇ ਰਾਜਨੀਤਿਕ ਆਗੂਆਂ ਦਾ ਹੱਥ ਦੱਸਿਆ, ਨਾਲ ਹੀ ਬਹੁਤ ਜਲਦ ਇਸ ਦਾ ਖੁਲਾਸਾ ਕਰਨ ਦੀ ਗੱਲ ਆਖੀ ਹੈ। ਦੱਸ ਦਈਏ ਕਿ ਬੀਤੇ ਦਿਨੀ ਮੂਸੇਵਾਲਾ ਦੇ ਘਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਉਹਨਾਂ ਦੇ ਮਾਤਾ ਪਿਤਾ ਨੂੰ ਮਿਲਣ ਪਹੁੰਚੇ ਸਨ। ਇਸ ਮੌਕੇ ਸਵਰਗੀ ਗਾਇਕ ਦੇ ਪਿਤਾ ਨੇ ਉਹਨਾਂ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਸਦੇ ਪੁੱਤਰ ਦਾ ਇਸ ਲਈ ਕਤਲ ਕਰ ਦਿੱਤਾ ਗਿਆ ਕਿਉਂਕਿ ਉਸਨੇ ਥੋੜੇ ਸਮੇਂ ਦੇ ਵਿੱਚ ਵਧੇਰੀ ਤਰੱਕੀ ਕਰ ਲਈ ਸੀ। ਉਹਨਾਂ ਅੱਗੇ ਕਿਹਾ ਕਿ ਸਿੱਧੂ ਦੇ ਕਤਲ ਦੇ ਲਈ ਜ਼ਿੰਮੇਵਾਰ ਕੁਝ ਗਾਇਕ ਵੀ ਨੇ ਜੋ ਨਹੀਂ ਚਾਹੁੰਦੇ ਸਨ ਕਿ ਸਿੱਧੂ ਚੰਗਾ ਗਾਵੇ, ਪਰ ਸਿੱਧੂ ਦਾ ਕਤਲ ਕਰਵਾਉਣ ਵਾਲੇ ਇਹ ਗਾਇਕ ਹੁਣ ਕਦੇ ਤਰੱਕੀ ਨਹੀਂ ਕਰਨਗੇ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਇਹ ਵੀ ਕਿਹਾ ਕਿ ਇੱਕ ਗਰੁੱਪ ਨੇ ਸਿੱਧੂ ਦੇ ਗੀਤਾਂ ਨੂੰ ਲੈ ਕੇ ਸਾਰਿਆਂ ਨੂੰ ਗੁੰਮਰਾਹ ਕੀਤਾ, ਇੱਥੋਂ ਤੱਕ ਕਿ ਸਰਕਾਰ ਨੂੰ ਵੀ ਗੁੰਮਰਾਹ ਕੀਤਾ। ਇਸ ਦੇ ਚੱਲਦਿਆਂ ਸਿੱਧੂ ਨੇ ਇੱਕ ਗੀਤ 'ਚ ਕਿਹਾ ਸੀ, ਜਿਹੜੇ ਲੋਕ ਆਪਣੀ ਘਰਵਾਲੀ ਨੂੰ ਸੰਭਾਲ ਨਹੀਂ ਸਕਦੇ ਉਹ ਮੈਨੂੰ ਸਲਾਹ ਦਿੰਦੇ ਨੇ। ਹਾਲਾਂਕਿ ਇਸਦਾ ਗਲਤ ਮਤਲਬ ਕੱਢਿਆ ਗਿਆ। ਘਰ 'ਚ ਮੌਜੂਦ ਲੋਕਾਂ ਨੂੰ ਸਿੱਧੂ ਦੇ ਪਿਤਾ ਨੇ ਕਿਹਾ, ਥੋੜੇ ਸਮੇਂ 'ਚ ਕਰੀਅਰ 'ਚ ਮਿਲੀ ਸ਼ੋਹਰਤ ਦੇ ਚੱਲਦਿਆਂ ਕੁਝ ਲੋਕ ਇਹ ਚਾਹੁੰਦੇ ਸਨ ਕਿ ਸਿੱਧੂ ਜੋ ਵੀ ਕਰੇ ਉਹਨਾਂ ਦੇ ਮਾਧਿਅਮ ਦੇ ਨਾਲ ਕਰੇ, ਪਰ ਉਹ ਜਿੰਨੀ ਦੇਰ ਰਿਹਾ ਖੁਦ ਦੇ ਦਮ ਤੇ ਰਿਹਾ ਤੇ ਮੇਰੀ ਜਿੰਨੀ ਵੀ ਜ਼ਿੰਦਗੀ ਹੈ ਇਸੇ ਤਰ੍ਹਾਂ ਰਹਾਂਗਾ। ਉਹਨਾਂ ਦੱਸਿਆ ਕਿ ਸਿੱਧੂ ਜਦੋਂ ਕੈਨੇਡਾ 'ਚ ਪੜ੍ਹਨ ਗਿਆ ਸੀ ਤਾਂ ਉਸ ਨਾਲ ਕੁਝ ਗਲਤ ਲੋਕ ਜੁੜ ਕੇ ਫਾਇਦਾ ਲੈਣ ਦੀ ਤਾਕ 'ਚ ਰਹੇ। ਕੀ ਕਿਹਾ, ਆਓ ਜਾਣਦੇ ਹਾਂ। ਜ਼ਾਲਮਾਂ ਨੇ ਜਿਸ ਢੰਗ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਉਹ ਤਰੀਕਾ ਤਾਂ ਅਤਿ ਨਿੰਦਣਯੋਗ ਹੈ ਹੀ ਹੈ। ਨਾਲ ਦੀ ਨਾਲ ਕਦੇ ਸ਼ੀਸ਼ੀ ਆਪਣਾ ਸੋਰੀ ਆਜ਼ਾਦੀ ਦਿਹਾੜੇ ਮਨਾਉਂਦੇ ਹਾਂ, ਪਰ ਜਿਸ ਤਰ੍ਹਾਂ ਦੀ ਮੇਰੇ ਪਰਿਵਾਰ ਨਾਲ ਹੋਈ ਹੈ ਮੈਨੂੰ ਨਹੀਂ ਲੱਗਿਆ ਮੈਂ ਆਜ਼ਾਦ ਮੁਲਕ ਦੇ ਵਿੱਚ ਰਹਿਣਾ। ਇੱਕ 23:30 ਘੰਟੇ ਮੈਂ ਪਰ ਬੱਚੇ ਨੂੰ ਅੰਦਰ ਕਮਰੇ 'ਚ ਅਸੀਂ ਤਾੜ ਕੇ ਰੱਖੀਏ ਵੀ ਤੂੰ ਬਾਹਰ ਨਹੀਂ ਜਾਣਾ, ਤੈਨੂੰ ਕੋਈ ਮਾਰ ਦੂਗਾ, ਤੂੰ ਗੇਟ 'ਤੇ ਨਹੀਂ ਖੜ੍ਹਨਾ ਕੋਈ ਤੈਨੂੰ ਮਾਰ ਦੂਗਾ, ਤੂੰ ਖੇਤ ਨਹੀਂ ਇਕੱਲੇ ਨੇ ਜਾਣਾ ਪਿੱਛੇ ਗੱਡੀਆਂ ਲੈ ਕੇ ਜਾਣਾ। ਯਾਰ ਅਸੀਂ ਇਹੋ ਜਿਹੇ ਸਮਾਜ ਦੀ ਸਿਰਜਣਾ ਕਰਦੇ ਹਾਂ ਜਿੱਥੇ ਕੋਈ ਬੇਖੌਫ ਹੋ ਕੇ ਸਾਹ ਨਾ ਲੈ ਸਕੇ, ਜਿੱਥੇ ਬੇਖੌਫ ਹੋ ਕੇ ਕੋਈ ਰਹਿ ਨਾ ਸਕੇ, ਇਹ ਵੀ ਕੋਈ ਯਾਰ ਹਾਲਾਤ ਨੇ। ਔਰ ਮੈਂ ਇਸ ਗੱਲ ਦੀ ਬੜੇ ਮਾਣ ਨਾਲ ਇਹ ਗੱਲ ਕਹਿੰਦਾ ਵੀ ਮੇਰੇ ਬੱਚੇ ਦੀ 0% ਵੀ ਕਿਤੇ ਗਲਤੀ ਨਹੀਂ ਹੈ। ਉਹਦੀ ਗਲਤੀ ਇੱਕ ਇੰਨੀ ਹੈ ਵੀ ਉਹ ਇੱਕ 2 ਕਮਰੇ ਵਾਲੇ ਮਕਾਨ 'ਚੋਂ ਉੱਠਿਆ, 5-7 ਕਿੱਲਿਆਂ ਵਾਲੇ ਜ਼ਿਮੀਂਦਾਰ ਦੇ ਘਰ ਉਹਨੇ ਜਨਮ ਲਿਆ ਔਰ ਆਪਣੀ ਕਾਬਲੀਅਤ ਦੇ ਜ਼ਰੀਏ ਉਹਨੇ ਦੇਸ਼ ਵਿਦੇਸ਼ ਸੰਸਾਰ ਭਰ 'ਤੇ ਆਪਣੀ ਮਿਹਨਤ ਦੇ ਝੰਡੇ ਗੱਡੇ, ਚਾਹੇ ਉਹਦੀ ਆਹੀ ਗਲਤੀ ਸੀ। ਜ਼ਿਕਰਯੋਗ ਹੈ ਕਿ 29 ਮਈ ਨੂੰ ਉਹ ਕਾਲਾ ਦਿਨ ਸੀ ਜਦੋਂ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਮਾਨਸਾ ਦੇ ਪਿੰਡ 'ਚ ਵਾਰ ਕੇ ਕਿਸੇ ਕੰਮ ਦੇ ਲਈ ਜਾ ਰਹੇ ਸੀ ਅਤੇ ਜਵਾਰ ਕੇ ਪਿੰਡ ਪਹੁੰਚਦਿਆਂ ਉੱਥੇ ਕਾਤਲਾਂ ਨੇ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ। ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ 'ਤੇ ਇਸ ਕਤਲਕਾਂਡ ਨੂੰ ਅੰਜਾਮ ਦੇਣ ਦੇ ਦੋਸ਼ ਨੇ। Thank you.
ਬਾਲੀਵੁੱਡ ਦੇ ਸੁਪਰਸਟਾਰ ਕਹਿ ਲਓ ਜਾਂ ਫਿਰ ਦਬੰਗ ਖਾਨ ਕਹਿ ਲਓ, ਸਲਮਾਨ ਖਾਨ ਜਦੋਂ ਵੀ ਕਿਤੇ ਸਪੋਟ ਹੁੰਦੇ ਨੇ ਤਾਂ ਪੈਪਰਾਜ਼ੀ ਬਸ ਉਹਨਾਂ ਨੂੰ ਆਪਣੇ ਕੈਮਰਾ ਦੇ ਵਿੱਚ ਕੈਦ ਕਰਨ ਦੇ ਲਈ ਪਿੱਛੇ ਦੌੜਦਾ ਹੈ। ਜੀ ਹਾਂ, ਸਲਮਾਨ ਖਾਨ ਦੇ ਦੁਨੀਆ ਭਰ ਦੇ ਵਿੱਚ ਕੋਨੇ ਕੋਨੇ ਦੇ ਵਿੱਚ ਫੈਨਸ ਨੇ ਜੋ ਉਹਨਾਂ ਦੀ ਹਰ ਫਿਲਮ ਨੂੰ ਪਸੰਦ ਕਰਦੇ ਨੇ। ਉਧਰ ਹੀ ਸਲਮਾਨ ਖਾਨ ਦੀ ਸਪੋਟਡ ਵੀਡੀਓਜ਼ 'ਤੇ ਵੀ ਫੈਨਸ ਖੂਬ ਪਿਆਰ ਲਜਾਉਂਦੇ ਨੇ। ਹਾਲ ਹੀ ਦੇ ਵਿੱਚ ਸਲਮਾਨ ਖਾਨ ਏਅਰਪੋਰਟ 'ਤੇ ਸਪੋਟ ਹੋਏ, ਇਸ ਦੌਰਾਨ ਉੱਥੇ ਲੱਗੇ ਤਿਰੰਗੇ 'ਤੇ ਭਾਈਜਾਨ ਨੇ ਆਪਣਾ ਰਿਐਕਸ਼ਨ ਦਿੱਤਾ। ਉਹਨਾਂ ਦੇ ਨਾਲ ਐਕਟ੍ਰੈਸ ਪੂਜਾ ਹੇਗੜੇ ਵੀ ਸੀ। ਬਾਲੀਵੁੱਡ ਦੇ ਦਬੰਗ ਐਕਟਰ ਸਲਮਾਨ ਖਾਨ ਅਕਸਰ ਹੀ ਕਿਸੇ ਨਾ ਕਿਸੇ ਕਾਰਨ ਦੇ ਵਿੱਚ ਚਰਚਾ ਦੇ ਵਿੱਚ ਰਹਿੰਦੇ ਨੇ। ਇਸੇ ਦੌਰਾਨ ਉਹਨਾਂ ਨੂੰ ਏਅਰਪੋਰਟ 'ਤੇ ਸਪੋਟ ਕੀਤਾ ਗਿਆ ਜਿੱਥੇ ਉਹ ਭਾਰੀ ਸੁਰੱਖਿਆ ਦੇ ਨਾਲ ਨਜ਼ਰ ਆਏ, ਜਿੱਥੋਂ ਉਹਨਾਂ ਦੀਆਂ ਤਸਵੀਰਾਂ ਪੈਪਰਾਜ਼ੀ ਨੇ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਈ। ਇਸ ਦੌਰਾਨ ਭਾਈਜਾਨ ਆਪਣੇ ਪੁਰਾਣੇ ਦਬੰਗ ਅੰਦਾਜ਼ ਦੇ ਵਿੱਚ ਕਾਰ ਤੋਂ ਉਤਰਦੇ ਹੋਏ ਦਿਖੇ, ਜਿੱਥੇ ਸੁਰੱਖਿਆ ਕਰਮੀਆਂ ਨੇ ਉਹਨਾਂ ਨੂੰ ਚਾਰੋਂ ਪਾਸਿਓਂ ਘੇਰ ਰੱਖਿਆ ਸੀ। ਸਲਮਾਨ ਖਾਨ ਦੇ ਨਾਲ ਏਅਰਪੋਰਟ 'ਤੇ ਐਕਟ੍ਰੈਸ ਪੂਜਾ ਹੇਗੜੇ ਵੀ ਨਜ਼ਰ ਆਏ, ਜਿੱਥੇ ਉਹ ਫੁੱਲ ਬਲੈਕ ਆਊਟਫਿਟ ਦੇ ਵਿੱਚ ਦਿਖੀ। ਦਰਅਸਲ ਇਹ ਦੋਨੋਂ ਆਪਣੀ ਅਪਕਮਿੰਗ ਫਿਲਮ ਦੇ ਲਈ ਸ਼ੂਟਿੰਗ ਦੇ ਲਈ ਹੈਦਰਾਬਾਦ ਰਵਾਨਾ ਹੋਏ। ਇਸੇ ਵਿੱਚ ਸਲਮਾਨ ਖਾਨ ਦੀ ਇੱਕ ਅਜਿਹੀ ਤਸਵੀਰ ਵੀ ਸਾਹਮਣੇ ਆਈ ਜੋ ਆਕਰਸ਼ਣ ਦਾ ਕੇਂਦਰ ਬਣੀ। ਆਓ ਪਹਿਲਾਂ ਇਸ ਸਪੋਟਡ ਵੀਡੀਓ 'ਤੇ ਪਾਉਂਦੇ ਹਾਂ ਨਜ਼ਰ। ਹੁਣ ਉਸ ਤਸਵੀਰ ਦੀ ਗੱਲ ਕਰਦੇ ਹਾਂ ਜੋ ਆਕਰਸ਼ਣ ਦਾ ਕੇਂਦਰ ਬਣੀ। ਦਰਅਸਲ ਦੇਖਿਆ ਜਾ ਸਕਦਾ ਹੈ ਕਿ ਏਅਰਪੋਰਟ ਦੀ ਦੀਵਾਰ 'ਤੇ ਦੇਸ਼ ਦਾ ਤਿਰੰਗਾ ਝੰਡਾ ਲੱਗਿਆ ਹੋਇਆ, ਜਿਸ ਨੂੰ ਦੇਖਦੇ ਹੀ ਭਾਈਜਾਨ ਨੇ ਉਸ ਵੱਲ ਇਸ਼ਾਰਾ ਕਰਦੇ ਹੋਏ ਫੋਟੋ ਕਲਿੱਕ ਕਰਵਾਈ। ਜ਼ਿਕਰਯੋਗ ਹੈ, ਸਲਮਾਨ ਨੇ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ 'ਤੇ ਆਪਣੀ ਡੀਪੀ ਬਦਲਦੇ ਹੋਏ ਤਿਰੰਗੇ ਦੀ ਫੋਟੋ ਵੀ ਲਗਾਈ ਹੈ। ਆਓ ਫਿਰ ਤੋਂ ਇਸ ਸਪੋਟਡ ਵੀਡੀਓ 'ਤੇ ਪਾਉਂਦੇ ਹਾਂ ਨਜ਼ਰ। ਭੂਲ ਭੁਲੱਈਆ 2 ਦੀ ਕਾਮਯਾਬੀ ਦੇ ਨਾਲ ਕਾਰਤਿਕ ਆਰਿਅਨ ਦੇ ਸਿਤਾਰੇ ਅੱਜ ਕੱਲ੍ਹ ਬੁਲੰਦੀ 'ਤੇ ਨੇ। ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀ ਕਾਰਤਿਕ ਇੱਕ ਤੋਂ ਵੱਧ ਕੇ ਇੱਕ ਮਜ਼ੇਦਾਰ ਪ੍ਰੋਜੈਕਟ 'ਤੇ ਕੰਮ ਕਰ ਰਹੇ ਨੇ। ਇਸੇ ਵਿੱਚ ਆਪਣੀ ਬਿਜ਼ੀ ਜ਼ਿੰਦਗੀ ਤੋਂ ਸਮੇਂ ਕੱਢ ਕੇ ਕਾਰਤਿਕ ਨੇ ਇੰਡੀਅਨ ਨੇਵੀ ਦੇ ਨਾਲ ਕੁਝ ਸਮਾਂ ਬਿਤਾਇਆ। ਜੀ ਹਾਂ, ਇੰਡੀਅਨ ਨੇਵੀ ਦੇ ਕੁਝ ਅਫਸਰਾਂ ਦੇ ਨਾਲ ਉਹਨਾਂ ਨੇ ਆਪਣਾ ਦਿਨ ਕੱਢਿਆ। ਭਾਰਤ ਦੀ ਆਜ਼ਾਦੀ ਦੇ 75ਵੇਂ ਦਿਵਸ ਮੌਕੇ ਕਾਰਤਿਕ ਨੇ ਇੱਕ ਖਾਸ ਜੈਸਚਰ ਦਿਖਾਇਆ। ਉਹਨਾਂ ਨੇ ਸੋਸ਼ਲ ਮੀਡੀਆ 'ਤੇ ਆਪਣੇ ਇਸ ਬਿਹਤਰੀਨ ਦਿਨ ਦੇ ਫੋਟੋ ਅਤੇ ਵੀਡੀਓ ਸ਼ੇਅਰ ਕੀਤੇ, ਜਿਸ ਵਿੱਚ ਉਹ ਖੂਬ ਇੰਜੋਏ ਕਰਦੇ ਦਿਖਾਈ ਦੇ ਰਹੇ। ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ, ਜੈ ਜਵਾਨ ਇੱਕ ਦਿਨ ਨੌਸੈਨਾ ਦੇ ਜਾਂਬਾਜ਼ ਜਵਾਨਾਂ ਦੇ ਨਾਲ। ਆਓ ਉਹਨਾਂ ਤਸਵੀਰਾਂ ਅਤੇ ਵੀਡੀਓਜ਼ 'ਤੇ ਪਾਉਂਦੇ ਹਾਂ ਨਜ਼ਰ। ਦਰਅਸਲ ਇੰਸਟਾਗ੍ਰਾਮ 'ਤੇ ਕਾਰਤਿਕ ਨੇ ਆਪਣੀ ਪੋਸਟ ਦੇ ਵਿੱਚ ਜੋ ਫੋਟੋ ਸ਼ੇਅਰ ਕੀਤੀ ਉਸ ਵਿੱਚ ਉਹ ਜਵਾਨਾਂ ਦੇ ਨਾਲ ਪੋਜ਼ ਦੇ ਰਹੇ ਨੇ ਅਤੇ ਬੈਕਗ੍ਰਾਉਂਡ ਦੇ ਵਿੱਚ ਜਵਾਨਾਂ ਨੇ ਸ਼ਾਨ ਦੇ ਨਾਲ ਤਿਰੰਗਾ ਝੰਡਾ ਲਹਿਰਾ ਰੱਖਿਆ। ਇੱਕ ਵੀਡੀਓ ਕਲਿੱਪ ਦੇ ਵਿੱਚ ਕਾਰਤਿਕ ਕੁਝ ਸੋਲਜਰਸ ਦੇ ਨਾਲ ਵੀਡੀਓ ਗੇਮ ਵੀ ਖੇਡਦੇ ਦਿਖਾਈ ਦੇ ਰਹੇ ਨੇ। ਉਹਨਾਂ ਨੇ ਜਵਾਨਾਂ ਦੇ ਨਾਲ ਡਾਂਸ ਗਰੁੱਪ ਦੇ ਨਾਲ ਥਿਰਕਣ ਦਾ ਮੌਕਾ ਵੀ ਨਹੀਂ ਮਿਸ ਕੀਤਾ ਅਤੇ ਖੁਦ ਤਾਂ ਚਮਕੇ ਨੱਚੇ ਨਾਲ ਹੀ ਜਵਾਨਾਂ ਨੂੰ ਵੀ ਨਚਾਇਆ। ਭੂਲ ਭੁਲੱਈਆ 2 ਤੋਂ ਆਪਣਾ ਪਾਪੂਲਰ ਡਾਂਸ ਸਟੈਪ ਕਰਦੇ ਹੋਏ ਵੀ ਉਹ ਦਿਖਾਈ ਦਿੱਤੇ ਅਤੇ ਉਹਨਾਂ ਨੂੰ ਸਿਖਾਉਂਦੇ ਹੋਏ ਵੀ ਦਿਖਾਈ ਦਿੱਤੇ। ਉਧਰ ਇੱਕ ਵੀਡੀਓ ਦੇ ਵਿੱਚ ਕਾਰਤਿਕ ਇੱਕ ਰੋਟੀ ਬਣਾਉਣ ਵਾਲੀ ਮਸ਼ੀਨ ਦੇ ਕੋਲ ਖੜੇ ਨੇ ਅਤੇ ਉਸ 'ਤੇ ਕੰਮ ਕਰਨ ਦਾ ਤਰੀਕਾ ਦੇਖ ਕੇ ਉਹ ਹੈਰਾਨ ਰਹਿ ਜਾਂਦੇ ਨੇ। ਵੀਡੀਓ ਦੇ ਵਿੱਚ ਕਾਰਤਿਕ ਕਹਿ ਰਹੇ ਨੇ, ਇਹ ਕਮਾਲ ਦੀ ਚੀਜ਼ ਹੈ, ਇਸ ਵਿੱਚ ਵੈਸੇ ਗੋਲ ਗੋਲ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ। ਨੇਵੀ ਦੀ ਕੈਪ ਲਗਾਏ ਹੋਏ ਕਾਰਤਿਕ ਨੇ ਬੰਦੂਕ ਦੇ ਨਾਲ ਪੋਜ਼ ਦਿੱਤੇ। ਉਧਰ ਹੀ ਇੱਕ ਵੀਡੀਓ ਦੇ ਵਿੱਚ ਜਵਾਨਾਂ ਦੇ ਨਾਲ ਰੱਸਾ ਖਿੱਚ ਕੇ ਮਜ਼ਾ ਲੈਂਦੇ ਹੋਏ ਵੀ ਦਿਖਾਈ ਦਿੱਤੇ। ਵੀਡੀਓ ਦੇ ਵਿੱਚ ਜਵਾਨਾਂ ਤੋਂ ਦੁਬਾਰਾ ਚੈਲੰਜ ਕਰਨ ਦੀ ਗੱਲ ਸੁਣ ਕੇ ਕਾਰਤਿਕ ਹੱਸਦੇ ਹੋਏ ਮਨਾ ਕਰਦੇ ਨਜ਼ਰ ਆ ਰਹੇ ਨੇ। ਆਓ ਸਭ ਵੀਡੀਓਜ਼ 'ਤੇ ਪਾਉਂਦੇ ਹਾਂ ਨਜ਼ਰ। ਕਾਰਤਿਕ ਦੇ ਵਰਕਫਰੰਟ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਉਹ ਡਾਇਰੈਕਟਰ ਰੋਹਿਤ ਧਵਨ ਦੀ ਫਿਲਮ ਸ਼ਹਿਜ਼ਾਦਾ 'ਤੇ ਕੰਮ ਕਰ ਰਹੇ ਨੇ। ਇਸ ਫਿਲਮ ਦੇ ਵਿੱਚ ਕਾਰਤਿਕ ਦੇ ਨਾਲ ਕ੍ਰਿਤੀ ਸੈਨਨ ਵੀ ਨੇ ਅਤੇ ਇਹ ਤੇਲਗੂ ਸਟਾਰ ਅੱਲੂ ਅਰਜੁਨ ਦੀ ਜ਼ੋਰਦਾਰ ਹਿੱਟ ਅਲਾ ਵੇਕੰਟਮਪੁਰ ਮੁੱਲੂ ਦਾ ਹਿੰਦੀ ਰੀਮੇਕ ਹੈ। ਇਸ ਦੇ ਇਲਾਵਾ ਕਾਰਤਿਕ ਦੇ ਕੋਲ ਹੰਸਲ ਮਹਿਤਾ ਦੀ ਫਿਲਮ ਕੈਪਟਨ ਇੰਡੀਆ, ਸਾਜਿਦ ਨਾਡਿਆਡ ਵਾਲਾ ਦੀ ਸੱਤੇ ਪ੍ਰੇਮ ਦੀ ਕਥਾ ਅਤੇ ਇੱਕ ਥ੍ਰਿਲਰ ਫਿਲਮ ਹੈ ਜਿਸਦਾ ਨਾਮ ਫ੍ਰੈਡੀ ਹੈ। Thank you.
रूबीना दलेक टेलीविजन एक्ट्रेस है, अपने प्रोफेक्शन को लेकर खूब मशहूर है। एक्ट्रेस नू हर काम कायदे और सलीके नाल करना पसंद है। जी हाँ, हुण रूबीना का एक वीडियो सोशल मीडिया से खूब वायरल हो रहा है। हाल ही दे विच पेपराजी ने उन्होंने स्पॉट किया। जी हाँ, जेकर गल कर लिए कायदे सलीके दे नाल, तां रूबीना ने हुण तरंगे दे नाल भी अजिहा किया। दरअसल देश भर के 75वें इंडिपेंडेंस डे धूम के नाल मनाया जा रहा है और हर कोई आजादी के इस अमृत महोत्सव के जश्न मना रहा है। अजिहे में तमाम सेलेब्स की तस्वीर भी सोशल मीडिया के सामने आ रही ने, तिरंगा फहराते हुए दिखाई दे रहे हैं। इस विच एक्ट्रेस रूबीना दलेक का वीडियो एक तेजी नाल वायरल हो रहा है। आओ पहला इस वीडियो ते पाने नज़र। रूबीना दलेक की इस वीडियो की गल करिए, एक्ट्रेस इस वीडियो मुंबई की सड़क से अपनी गड्डी के बाहर तिरंगा फहराते हुए पेपराजी को पोज दे रही है। इस दे बाद रूबीना ने तिरंगे को जिस तरीके फोल्ड किया उसकी खूब चर्चा हो रही है। दरअसल रूबीना ने हर किसी को तिरंगे को इज्जत नाल फोल्ड करना सिखाया ताकि इसकी डिसरिस्पेक्ट ना हो। रूबीना का यह वीडियो सोशल मीडिया से काफ़ी तेजी नाल वायरल हो रहा है और नेटिजन्स उन्हां दी खूब तारीफ कर रहे हैं। आज़ादी के 75 साल पूरे होने पर केंद्र सरकार ने हर घर तिरंगा मुहिम की शुरुआत की, जिस विच 13 तो 15 अगस्त के हर घर के तिरंगा लगाने की अपील की गई। इस समय हर पासे हर घर और हर हाथ के तिरंगा दिखाई दे रहा है। इस नूं फहराने के बाद सही तरीके नाल इस नूं रखना बहुत जरूरी है। इसलिए रूबीना दलेक ने लोगों नूं जागरूक करदिया होया यह किया। सांझे किए गए वीडियो के एक्ट्रेस पहला झंडे नूं जो है लहराती है, उसके बाद उस नूं सही तरीके फोल्ड करती है और किसी नूं सौंपण तक का तरीका दसती है। वीडियो देखने के बाद लोग उन्हां दी जम के तारीफ कर रहे हैं। आओ फिर तो इस वीडियो ते पाने नज़र। इस वीडियो को देखने के बाद लगातार इस वीडियो को सोशल मीडिया से भी शेयर किया जा रहा है। सोशल मीडिया से कुछ लोगों ने वीडियो साझा किया जिथे कई लोगों ने लिखा कि मैं पूरा वीडियो देखा। उन्होंने आखिर दे विच हाथ जोड़ के बहुत सम्मान दे नाल वापस दिता। इसी तरह किसी ने लिखा, यह नहीं है कि तुसी झंडे नूं किवें मोड़दे हो, बल्कि इस नूं सौंपण की भावना अते सम्मान जिस नूं रूबीना ने हाथ जोड़ के चंगा किया। बॉलीवुड के ट्रेंडिंग कपल आलिया भट्ट और रणबीर कपूर अपनी टाउन दे विच वापस आ गए ने। अपने बिजी शेड्यूल दे विचों समय कट के कपल बेबी मून ते गया सी, हुण कपल मुंबई वापस आ गया। एयरपोर्ट ते दोनों दीयां तस्वीरां वायरल हो रही ने। जी हाँ, रणबीर कपूर और आलिया भट्ट हाल ही दे विच एयरपोर्ट ते स्पॉट किए गए। आओ इस स्पॉटेड वीडियो ते पाउने आ नज़र। जी हाँ, रणबीर कपूर एयरपोर्ट से आलिया के पिछे चलते नजर आए। वो प्रेगनेंट आलिया नूं जिस तरह के नाल गार्ड करते दिखाई दे रहे हैं, फैंस उन्हां दी तारीफ कर रहे हैं। कपल कैजुअल आउटफिट के विच दिखाया। रणबीर कपूर ने ऑल ब्लू लुक नूं कैप अते वाइट शूज के नाल कैरी किया। उते आलिया ब्लैक टी शर्ट अते मैचिंग पैंट के विच दिखाई दी। अपने लुक नूं आलिया ने ओवरसाइज वाइट जैकेट के नाल टीम अप किया सी। कपल दा स्टाइलिश लुक नोटिस किया गया। यूजर्स उन्हां नूं बेस्ट कपल दस रहे ने। इन्हां तस्वीरां दे विच आलिया दा बेबी बंप साफ नजर आया। एक्ट्रेस दे चेहरे ते प्रेगनेंसी ग्लो भी लिखिया। बिजी शेड्यूल दे बाद वेकेशन ते गए रणबीर आलिया ने अपनी डेस्टिनेशन नूं सीक्रेट रख्या। कपल नूं फैंस जद भी इकट्ठे दिखदे ने उन्हां दी खुशी दा ठिकाणा नहीं रहिंदा। आलिया ने इसे साल 27 जून नूं अपनी प्रेगनेंसी दा ऐलान किया सी।
ਇਸੇ ਸਾਲ ਉਹਨਾਂ ਦਾ ਵਿਆਹ ਵੀ ਹੋਇਆ ਸੀ। ਵਿਆਹ ਦੇ ਬਾਅਦ ਤੋਂ ਹੀ ਕਪਲ ਆਪਣੇ ਵਰਕ ਕਮਿਟਮੈਂਟਸ ਦੇ ਵਿੱਚ ਬਿਜ਼ੀ ਸੀ, ਇਸ ਲਈ ਹਨੀਮੂਨ ਤੇ ਨਹੀਂ ਜਾ ਪਾਇਆ। ਹਨੀਮੂਨ ਤੇ ਨਾ ਸਹੀ, ਲੇਕਿਨ ਇਹ ਕਪਲ ਬੇਬੀ ਮੂਨ ਤੇ ਜ਼ਰੂਰ ਗਿਆ। ਰਣਵੀਰ ਆਲੀਆ ਦੇ ਫੈਨਸ ਉਹਨਾਂ ਨੂੰ ਅਜਿਹਾ ਰਿਪੀਟ ਉਹਨਾਂ ਨੂੰ ਇਸ ਤਰ੍ਹਾਂ ਖੁਸ਼ ਦੇਖ ਕੇ ਖੁਦ ਵੀ ਹੈਪੀ ਨੇ। ਆਲੀਆ ਤੇ ਰਣਵੀਰ ਦੇ ਵਰਕਫਰੰਟ ਦੀ ਗੱਲ ਕਰੀਏ ਤਾਂ ਦੋਨੋਂ ਇਕੱਠੇ ਬ੍ਰਹਮਾਸਤਰ ਦੇ ਵਿੱਚ ਨਜ਼ਰ ਆਉਣਗੇ। ਆਲੀਆ ਨੂੰ ਹਾਲੀਆ ਰਿਲੀਜ਼ ਫਿਲਮ ਡਾਰਲਿੰਗਸ ਦੇ ਵਿੱਚ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਉੱਥੇ ਰਣਵੀਰ ਕਪੂਰ ਦੀ ਸ਼ਮਸ਼ੇਰਾ ਫਿਲਮ ਵੀ ਰਿਲੀਜ਼ ਹੋਈ, ਜਿਸ ਨੂੰ ਮਿਲਿਆ ਜੁਲਿਆ ਰਿਸਪੋਂਸ ਮਿਲਿਆ। ਰਣਵੀਰ ਅਤੇ ਆਲੀਆ ਹੁਣ ਇਕੱਠੇ ਬ੍ਰਹਮਾਸਤਰ ਦੇ ਵਿੱਚ ਨਜ਼ਰ ਆਉਣਗੇ। ਇਸ ਨੂੰ ਪੰਜ ਪਾਤਸ਼ਾਹਾਂ ਦੇ ਵਿੱਚ 9 ਸਤੰਬਰ 2022 ਨੂੰ ਰਿਲੀਜ਼ ਕੀਤਾ ਜਾਵੇਗਾ। ਇਸ ਫਿਲਮ ਦੀ ਸਕਸੈਸ ਕਪਲ ਦੇ ਲਈ ਬਹੁਤ ਮਾਇਨੇ ਰੱਖਦੀ ਹੈ। ਦੋਨਾਂ ਦੀ ਲਵ ਸਟੋਰੀ ਇਸੇ ਮੂਵੀ ਦੇ ਸੈੱਟ ਤੇ ਪ੍ਰਵਾਨ ਚੜ੍ਹੀ ਸੀ। ਬ੍ਰਹਮਾਸਤਰ ਦੇ ਟ੍ਰੇਲਰ ਅਤੇ ਗਾਣਿਆਂ ਨੂੰ ਲੋਕ ਮਿਲਿਆ ਜੁਲਿਆ ਰਿਸਪੋਂਸ ਦੇ ਰਹੇ ਨੇ। ਦੇਖਣਾ ਹੋਵੇਗਾ ਕਿ ਫਿਲਮ ਧਮਾਲ ਮਚਾ ਪਾਉਂਦੀ ਹੈ ਜਾਂ ਨਹੀਂ। ਆਓ ਫਿਰ ਤੋਂ ਇਹਨਾਂ ਦੀ ਇਸ ਸਪੋਟਡ ਵੀਡੀਓ ਤੇ ਪਾ ਲੈਂਦੇ ਹਾਂ ਨਜ਼ਰ। ਅੱਜ ਦੇਸ਼ ਭਰ ਦੇ ਵਿੱਚ 75ਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਇਸ ਮੌਕੇ ਰਾਜਨੀਤਿਕ ਤੇ ਬਾਲੀਵੁੱਡ ਸਿਤਾਰਿਆਂ ਨੇ ਆਪਣੇ ਚੋਣ ਵਾਲਿਆਂ ਨੂੰ ਆਜ਼ਾਦੀ ਦਿਹਾੜੇ ਤੇ ਵਧਾਈਆਂ ਦਿੱਤੀਆਂ। ਉੱਥੇ ਪੰਜਾਬੀ ਸਿਤਾਰੇ ਵੀ ਪਿੱਛੇ ਨਹੀਂ ਹਨ। ਪੰਜਾਬੀ ਕਲਾਕਾਰਾਂ ਨੇ ਵੀ ਆਪਣੇ ਚੋਣ ਵਾਲਿਆਂ ਨੂੰ ਵਧਾਈਆਂ ਦਿੱਤੀਆਂ। ਗਾਇਕ ਗੁਰਦਾਸ ਮਾਨ ਨੇ ਤਿਰੰਗੇ ਝੰਡੇ ਦੀ ਤਸਵੀਰ ਸਾਂਝਾ ਕਰਦਿਆਂ ਇੰਸਟਾਗ੍ਰਾਮ ਤੇ ਆਜ਼ਾਦੀ ਦਿਹਾੜਾ ਮੁਬਾਰਕ ਲਿਖਿਆ। ਗੁਰਪ੍ਰੀਤ ਘੁੱਗੀ ਨੇ ਇੰਸਟਾਗ੍ਰਾਮ ਤੇ ਇੱਕ ਤਸਵੀਰ ਸਾਂਝੀ ਕੀਤੀ, ਜਿਸ ਵਿੱਚ ਵੱਖ ਵੱਖ ਧਰਮਾਂ ਦੇ ਲੋਕ ਇਕੱਠੇ ਨਜ਼ਰ ਆ ਰਹੇ ਨੇ ਅਤੇ ਲਿਖਿਆ ਹੋਇਆ ਹੈਪੀ ਇੰਡੀਪੈਂਡੈਂਸ ਡੇ। ਪੰਜਾਬੀ ਗਾਇਕ ਗੁਰੂ ਰੰਧਾਵਾ ਨੇ ਸ਼ਿਕਾਗੋ ਵਿਖੇ ਭਾਰਤੀਆਂ ਨਾਲ ਆਜ਼ਾਦੀ ਦਿਹਾੜਾ ਮਨਾਇਆ। ਗੁਰੂ ਰੰਧਾਵਾ ਨੇ ਇਸ ਮੌਕੇ ਇੱਕ ਤਸਵੀਰ ਜੋ ਹੈ ਆਪਣੇ ਇੰਸਟਾਗ੍ਰਾਮ ਤੇ ਸਾਂਝੀ ਕੀਤੀ। ਜੀ ਹਾਂ, ਉਹਨਾਂ ਨੇ ਤਿਰੰਗੇ ਨੂੰ ਆਪਣੇ ਜਿਸਮ ਤੇ ਲਪੇਟਿਆ ਹੋਇਆ ਅਤੇ ਹੱਥ ਜੋੜ ਕੇ ਇੰਡੀਪੈਂਡੈਂਸ ਡੇ ਦੀ ਵਧਾਈ ਦਿੱਤੀ। ਉਹਨਾਂ ਨੇ ਲਿਖਿਆ ਹੈਪੀ ਇੰਡੀਪੈਂਡੈਂਸ ਡੇ ਟੂ ਆਲ ਮਾਈ ਇੰਡੀਅਨਸ। ਇਸ ਦੇ ਨਾਲ ਹੀ ਉਹਨਾਂ ਨੇ ਦਿਲ ਵਾਲੀ ਇਮੋਜੀ ਵੀ ਪੋਸਟ ਕੀਤੀ। ਗਾਇਕ ਅਤੇ ਮਿਊਜ਼ਿਕ ਡਾਇਰੈਕਟਰ ਬੀਪ ਰਾਕ ਨੇ ਇੰਸਟਾਗ੍ਰਾਮ ਤੇ ਆਪਣੇ ਘਰ ਵਿਖੇ ਤਿਰੰਗਾ ਲਹਿਰਾਉਂਦਿਆਂ ਦੀ ਵੀਡੀਓ ਸਾਂਝੀ ਕੀਤੀ, ਜਿਸ ਦੇ ਪਿੱਛੇ ਬੀਪ ਰਾਕ ਦਾ ਮਸ਼ਹੂਰ ਗੀਤ ਤੇਰੀ ਮਿੱਟੀ ਸੁਣਾਈ ਦੇ ਰਿਹਾ। ਆਓ ਇਸ ਵੀਡੀਓ ਤੇ ਪਾਉਂਦੇ ਹਾਂ ਨਜ਼ਰ। ਉਧਰ ਹੀ ਗਾਇਕਾ ਨੇਹਾ ਕੱਕੜ ਨੇ ਇੰਡੀਅਨ ਆਇਡਲ ਦੇ ਸੈੱਟ ਤੋਂ ਤਿਰੰਗੇ ਝੰਡੇ ਦੇ ਨਾਲ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ, ਜਿਸ ਦੇ ਕੈਪਸ਼ਨ ਦੇ ਵਿੱਚ ਉਸਨੇ ਲਿਖਿਆ ਐ ਵਤਨ ਵਤਨ ਮੇਰੇ ਆਬਾਦ ਰਹੇ ਤੂੰ ਹਮਾਰਾ ਇੰਡੀਪੈਂਡੈਂਟ ਇੰਡੀਆ। ਜੀ ਹਾਂ, ਉਹਨਾਂ ਨੇ ਇੰਡੀਪੈਂਡੈਂਸ ਡੇ ਮੌਕੇ ਵਧਾਈ ਦਿੱਤੀ। ਗਾਇਕ ਅੰਬਿਕਾ ਸਿੰਘ ਨੇ ਆਪਣੇ ਘਰ ਦੀ ਬਾਲਕਨੀ 'ਚ ਲੱਗੇ ਤਿਰੰਗੇ ਝੰਡੇ ਦੀ ਵੀਡੀਓ ਸਾਂਝੀ ਕੀਤੀ, ਜਿਸ ਦੀ ਬੈਕਗਰਾਊਂਡ ਦੇ ਵਿੱਚ ਦਲੇਰ ਮਹਿੰਦੀ ਦਾ ਗੀਤ ਰੰਗ ਦੀ ਬਸੰਤੀ ਸੁਣਾਈ ਦੇ ਰਿਹਾ। ਆਓ ਇਸ ਵੀਡੀਓ 'ਤੇ ਵੀ ਪਾਉਂਦੇ ਹਾਂ ਨਜ਼ਰ। ਗਾਇਕ ਮਿਸ ਪੂਜਾ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝੀ ਕਰਦਿਆਂ ਆਜ਼ਾਦੀ ਦਿਹਾੜੇ ਦੀ ਵਧਾਈ ਦਿੱਤੀ। ਉਧਰ ਹੀ ਗਾਇਕ ਮਾਸਟਰ ਸਲੀਮ ਨੇ ਵੀ ਇੰਸਟਾਗ੍ਰਾਮ ਤੇ ਆਪਣੇ ਆਜ਼ਾਦੀ ਦਿਹਾੜੇ ਦੀ ਤਸਵੀਰ ਪੋਸਟ ਕਰਦਿਆਂ ਹਾਈ ਫਾਈਵ ਤੇ ਦਿਲ ਵਾਲੀ ਇਮੋਜੀ ਪੋਸਟ ਕੀਤੀ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਬਹੁਤ ਸਾਰੇ ਪੰਜਾਬੀ ਕਲਾਕਾਰਾਂ ਨੇ ਇਸ ਇੰਡੀਪੈਂਡੈਂਸ ਡੇ ਮੌਕੇ ਵਧਾਈਆਂ ਦਿੱਤੀਆਂ। ਆਓ ਇਹਨਾਂ ਤਸਵੀਰਾਂ ਤੇ ਪਾਉਂਦੇ ਹਾਂ ਨਜ਼ਰ। ਟੀਵੀ ਸ਼ੋ ਭਾਬੀ ਜੀ ਘਰ ਪਰ ਹੈ ਅਦਾਕਾਰਾ ਸੌਮਿਆ ਟੰਡਨ ਇੰਡਸਟਰੀ ਦੀਆਂ ਮਸ਼ਹੂਰ ਅਦਾਕਾਰਾਂ ਦੇ ਵਿੱਚੋਂ ਇੱਕ ਹੈ। ਸੀਰੀਅਲ ਭਾਬੀ ਜੀ ਘਰ ਪਰ ਹੈ ਦੇ ਵਿੱਚ ਗੋਰੀ ਮੇਮ ਬਣ ਕੇ ਆਪਣੀ ਮਜ਼ਬੂਤ ਪਹਿਚਾਣ ਬਣਾ ਚੁੱਕੀ ਹੈ। ਅਦਾਕਾਰਾ ਦੀ ਸੋਸ਼ਲ ਮੀਡੀਆ 'ਤੇ ਵੀ ਬਹੁਤ ਵੱਡੀ ਫੈਨ ਫੋਲੋਇੰਗ ਹੈ। ਹਾਲ ਹੀ ਦੇ ਵਿੱਚ ਸੋਮਿਆ ਨੇ ਇੰਸਟਾਗ੍ਰਾਮ 'ਤੇ ਮਰਹੂਮ ਅਦਾਕਾਰ ਦੇ ਪੇਸ਼ਵਾਨ ਨਾਲ ਜੁੜੀ ਇੱਕ ਵੀਡੀਓ ਸਾਂਝੀ ਕੀਤੀ। ਆਪਣੇ ਸਹਿ ਕਲਾਕਾਰ ਦੀ ਮੌਤ ਤੋਂ ਬਾਅਦ ਆਰਥਿਕ ਸੰਕਟ ਦਾ ਸਾਹਮਣਾ ਕਰ ਰਹੇ ਪਰਿਵਾਰ ਦੀ ਮਦਦ ਕਰਨ ਦੇ ਲਈ ਐਕਟ੍ਰੈਸ ਅੱਗੇ ਆਈ। ਦਰਅਸਲ ਦਿਪੇਸ਼ ਪਾਨ ਦੇ ਪਰਿਵਾਰ ਤੇ 50 ਲੱਖ ਰੁਪਏ ਦਾ ਹੋਮ ਲੋਨ ਹੈ ਜਿਸ ਨੂੰ ਉਹਨਾਂ ਨੇ ਚੁਕਾਉਣਾ। ਅਜਿਹੇ 'ਚ ਸੋਮਿਆ ਟੰਡਨ ਨੇ ਸੋਸ਼ਲ ਮੀਡੀਆ 'ਤੇ ਆਪਣੇ ਪ੍ਰਸ਼ੰਸਕਾਂ ਨੂੰ ਮਰਹੂਮ ਅਦਾਕਾਰ ਦੇ ਪਰਿਵਾਰ ਦੀ ਮਦਦ ਲਈ 50 ਲੱਖ ਰੁਪਏ ਇਕੱਠੇ ਕਰਨ ਦੀ ਬੇਨਤੀ ਕੀਤੀ। ਇਸ ਦੇ ਨਾਲ ਅਦਾਕਾਰਾਂ ਨੇ ਇੱਕ ਵੱਖਰਾ ਪੇਜ ਵੀ ਬਣਾਇਆ। ਆਓ ਪਹਿਲਾਂ ਇਸ ਵੀਡੀਓ 'ਤੇ ਪਾਉਂਦੇ ਹਾਂ ਨਜ਼ਰ। ਦਿਪੇਸ਼ ਅਬ ਹਮਾਰੇ ਸਾਥ ਨਹੀਂ ਹੈ, ਲੇਕਿਨ ਉਸਕੀ ਢੇਰ ਸਾਰੀ ਯਾਦੇ ਔਰ ਉਸਕੀ ਢੇਰ ਸਾਰੀ ਬਾਤੇਂ ਜ਼ਿੰਦਗੀ ਭਰ ਮੇਰੇ ਸਾਥ ਰਹੇਗੀ। ਬਹੁਤ ਬਾਤ ਨਹੀਂ ਥਾ ਔਰ ਅਕਸਰ ਬਾਤ ਕੀਆ ਕਰਤਾ ਥਾ ਆਪਣੇ ਘਰ ਕੀ ਜੋ ਉਸਨੇ ਆਪਣੇ ਪਰਿਵਾਰ ਕੇ ਲਈ ਹੋਮ ਲੋਨ ਲੈ ਕਰ ਲਿਆ ਥਾ। ਫਿਰ ਉਸਕੀ ਸ਼ਾਦੀ ਹੋਈ, ਉਸਕਾ ਬੇਟਾ ਹੁਆ, ਵੋ ਤੋ ਚਲਾ ਗਿਆ, ਲੇਕਿਨ ਇਤਨੀ ਸਾਰੀ ਮੁਸਕੁਰਾਹਟ ਔਰ ਖੁਸ਼ੀਆਂ ਜੋ ਉਸਨੇ ਹਮੇਂ ਦੀ ਹੈ
वो हम वापस कर सकते हैं उसके बेटे को वो घर देकर। मैंने एक फ़ंड क्रिएट किया है जिसका सारा पैसा उसकी वाइफ को जाएगा, जिससे वो अपना होम लोन चुका सकती है। आप प्लीज़ कॉन्ट्रीब्यूट करें, चाहे अमाउंट छोटा हो या बड़ा हो, ज़रूर कॉन्ट्रीब्यूट करें, क्योंकि आप, मैं, हम सब मिलकर उसका ये सपना पूरा कर सकते हैं। वीडियो ਦੇ ਵਿੱਚ ਸੋਮਿਆ ਟੰਡਨ ਲੋਕਾਂ ਨੂੰ ਕੁਝ ਪੈਸੇ ਦਾਨ ਕਰਨ ਦੀ ਅਪੀਲ ਕਰਦੀ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਅਦਾਕਾਰਾਂ ਨੇ ਤਪੇਸ਼ ਨਾਲ ਦੀ ਤਸਵੀਰ ਵੀ ਸਾਂਝੀ ਕੀਤੀ। ਦੱਸਦੇ ਕਿ ਪਿਛਲੇ ਮਹੀਨੇ 22 ਜੁਲਾਈ ਨੂੰ ਤਪੇਸ਼ ਪਾਨ ਨੂੰ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਉਹ ਬਿਲਡਿੰਗ ਦੇ ਬੱਚਿਆਂ ਦੇ ਨਾਲ ਕ੍ਰਿਕਟ ਖੇਡ ਰਹੇ ਸੀ ਜਦੋਂ ਉਹ ਅਚਾਨਕ ਜ਼ਮੀਨ ਤੇ ਡਿੱਗੇ। ਉਹਨਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਫਿਲਹਾਲ ਦੇ ਲਈ ਇੰਟਰਟੇਨਮੈਂਟ ਦੇ ਸੈਗਮੈਂਟ ਯਾਨੀ ਕਿ ਸਪਾਈਸੀ ਰੀਲਸ ਦੇ ਵਿੱਚ ਇੰਨਾ ਹੀ। ਹੁਣ ਆਪਣੀ ਦੋਸਤ ਅਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।